हाँ जी दोस्तों, स्वागत है तुहाडा एक होर ताज़ा वड्डी खबर दे विच। हुणे हुणे पंजाब लई जारी होया मौसम दा इह वड्डा अलर्ट। 14 अगस्त तो लैके 17 अगस्त तक तुहाडे नाल जिले वाइज जानकारी सांझी करांगे किहड़े जिलें विच मींह पैण दी संभावना हो सकदी है। तो उस तो पहले वीडियो नूं लाइक ते शेयर जरूर कर दिओ, साडे नाल जुड़े रहिंदे लई चैनल नूं भी सबसक्राइब कर लिओ। हाँ जी, पिछले दिनी मुख तौर ते पूर्वी जिलों तक सीमित रहियां चंगियां बरसातां आगामी 24 तो लैके 48 ते 72 घंटिआं विच फिरोजपुर, फरीदकोट, मुकतसर साहब, इस तो इलावा बठिंडा सहित पछमी जिलों के नाल नाल लगते राजस्थान ते हरियाणा के हिस्सों में भी सरगर्म रहनगियां। ते हालांकि कार्रवाइयां हर बार की तरह पूर्वी जिलों नालों घट ते घट समा वर्ती दे घट खेतरी ही रहनगियां। सूबे में घट खेतरी भारी तो बहुत भारी मीह तो इनकार नहीं। 17 तो 18 अगस्त तो वैस्टर्न डिस्टर्बेंस के आगमन नाल सूबे में चंगी वर्खा ਵੰਡ ਨਾਲ ਮੌਨਸੂਨੀ ਬਰਸਾਤਾਂ ਦੇ ਅੰਕੜਿਆਂ ਵਿੱਚ ਹੋਰ ਸੁਧਾਰ ਹੋਵੇਗਾ ਤੇ ਮੌਨਸੂਨੀ ਧੁਰੀ ਦਾ ਪੱਛਮੀ ਸਿਰਾ ਆਮ ਨਾਲੋਂ ਉੱਤਰ ਵੱਲ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪੂਰਬੀ ਤੇ ਪਟਿਆਲਾ ਤੋਂ ਗੁਜ਼ਰ ਰਿਹਾ ਤੇ ਇਸ ਦੇ ਆਸ-ਪਾਸ ਬੱਦਲਾਂ ਦਾ ਬਣਨਾ ਬਾਕੀ ਸੂਬੇ ਨਾਲੋਂ ਜ਼ਿਆਦਾ ਰਹੇਗਾ ਤੇ ਘੱਟ ਦਬਾਅ ਦਾ ਕਮਜ਼ੋਰ ਸਿਸਟਮ ਪੱਛਮੀ ਯੂਪੀ ਤੇ ਦਿੱਲੀ ਦੇ ਕਰੀਬ ਮੌਜੂਦ ਹੈ, ਜਦੋਂ ਕਿ ਪੰਜਾਬ ਦੇ ਪੂਰਬੀ ਜ਼ਿਲ੍ਹਿਆਂ ਪਟਿਆਲਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਸੰਗਰੂਰ, ਲੁਧਿਆਣਾ ਪੂਰਬ ਦੇ ਇਲਾਕਿਆਂ ਵਿੱਚ ਬੱਦਲਵਾਈ ਤੇ ਹੋਰ ਬਰਸਾਤਾਂ ਨੂੰ ਸੱਦਾ ਦੇ ਰਿਹਾ। ਅਤੇ ਜੇ ਆਪਾਂ ਗੱਲ ਕਰੀਏ ਸੂਬੇ ਵਿੱਚ ਜਾਰੀ ਐਕਟਿਵ ਮੌਨਸੂਨ ਦੇ, ਇਸ ਦੌਰ ਵਿੱਚ ਹੁਣ ਤੱਕ ਪੱਛਮੀ ਜ਼ਿਲ੍ਹਿਆਂ ਵਿੱਚ ਨਮੀ ਨਾਲ ਭਰਪੂਰ ਹਵਾਵਾਂ ਬਰਸਾਤ ਲਈ ਨਾਕਾਫੀ ਸਾਬਤ ਹੋਈਆਂ ਅਤੇ ਮੋਗਾ, ਫਿਰੋਜ਼ਪੁਰ, ਤਰਨ ਤਾਰਨ, ਮਾਨਸਾ ਵਿੱਚ ਹੁਮਸ ਦੇ ਕੇ ਗਈਆਂ ਹਨ। ਅਤੇ ਜੇ ਗੱਲ ਕਰੀਏ ਆਪਾਂ 16 ਅਗਸਤ ਦੀ, 16 ਅਗਸਤ ਨੂੰ ਆਪਾਂ ਨੂੰ ਪਹਾੜੀ ਏਰੀਆ ਦੇ ਨਾਲ ਲੱਗਦੇ ਇਲਾਕੇ ਗੁਰਦਾਸਪੁਰ ਸਾਹਿਬ, ਪਠਾਨਕੋਟ, ਇਸ ਤੋਂ ਇਲਾਵਾ ਲੁਧਿਆਣੇ ਦੇ ਕੁਝ ਕੁ ਭਾਗ ਅਤੇ ਪਟਿਆਲਾ ਦੇ ਕੁਝ ਸਥਾਨਾਂ 'ਤੇ ਹਲਕੇ ਤੋਂ ਲੈ ਕੇ ਦਰਮਿਆਨੇ ਰੂਪ ਵਿੱਚ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਪੰਜਾਬ ਦੇ ਇਲਾਕਿਆਂ ਵਿੱਚ ਹਲਕੀ ਬੱਦਲਵਾਈ ਦੇ ਨਾਲ ਹੁਮਸ ਭਰੀ ਗਰਮੀ ਰਹੇਗੀ। ਅਤੇ 17 ਅਗਸਤ ਦੀ ਗੱਲ ਕਰੀਏ ਆਪਾਂ ਨੂੰ ਪੱਛਮੀ ਪੰਜਾਬ ਵਿੱਚ ਚੰਗੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਪੱਛਮੀ ਜ਼ਿਲ੍ਹੇ ਜਿਵੇਂ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਪੱਟੀ, ਇਸ ਤੋਂ ਇਲਾਵਾ ਲੁਧਿਆਣਾ ਜ਼ਿਲ੍ਹੇ ਦੇ ਕੁਝ ਭਾਗ ਅਤੇ ਬਠਿੰਡਾ ਜ਼ਿਲ੍ਹੇ ਦੇ ਕੁਝ ਭਾਗ, ਮਾਨਸਾ ਦੇ ਕੁਝ ਸਥਾਨ ਹੋ ਸਕਦੇ ਹਨ। ਇਹਨਾਂ ਜ਼ਿਲ੍ਹਿਆਂ ਵਿੱਚ ਸੂਬਾ ਤੋਂ ਲੈ ਕੇ ਦੁਪਹਿਰ ਤੱਕ ਕੁਝ ਚੰਗੀਆਂ ਬਰਸਾਤਾਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਹਾਲਾਂਕਿ ਇਹ ਜ਼ਿਆਦਾ ਇਲਾਕਿਆਂ ਵਿੱਚ ਨਹੀਂ ਹੋਵੇਗੀ ਅਤੇ ਬਾਕੀ ਪੰਜਾਬ ਵਿੱਚ ਹੁਮਸ ਭਰੀ ਗਰਮੀ ਬਣੀ ਰਹਿ ਸਕਦੀ ਹੈ। ਇਹ ਸੀ ਜਾਣਕਾਰੀ 14 ਤੋਂ ਲੈ ਕੇ 17 ਅਗਸਤ ਮੌਸਮ ਸੰਬੰਧੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫੇਸਬੁੱਕ, ਵਟਸਐਪ ਗਰੁੱਪਾਂ ਵਿੱਚ ਸਾਂਝੀ ਕਰੋ ਤਾਂ ਕਿ ਇਹ ਜਾਣਕਾਰੀ ਹਰੇਕ ਪੰਜਾਬ ਵਾਸੀ ਤੱਕ ਪਹੁੰਚ ਸਕੇ। ਧੰਨਵਾਦ।